ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕੱਲ ਫੁੱਲਾਂ ਵਾਲ ਵਿਖੇ ਇੱਕ ਤਕੜਾ ਕਬੱਡੀ ਦਾ ਟੂਰਨਾਮੈਂਟ ਹੋ ਕੇ ਹਟਿਆ ਹੈ ਜਿਸ ਵਿੱਚ ਬੈਸਟਾਂ ਦੇ ਲਈ 4 ਟਰੈਕਟਰ ਰੱਖੇ ਗਏ ਸੀ ਸੋ ਬਾਈ ਜੀ ਆਪਾਂ ਦੇਖਦੇ ਹਾਂ 4 ਟਰੈਕਟਰ ਕਿਹੜੇ ਕਿਹੜੇ ਧਾਵੀ ਦੇ ਹਿੱਸੇ ਗਏ ਇੱਥੇ ਕਿਹੜੇ ਰੇਡਰ ਨੇ ਨੁਕਰੇ ਘੋੜੇ ਵਾਂਗੂ ਪਿੰਡੇ 'ਤੇ ਹੱਥ ਨਹੀਂ ਧਰਨ ਦਿੱਤਾ ਅਤੇ ਕਿਹੜੇ ਕਿਹੜੇ ਜਾਫੀ ਨੇ ਵੱਡੇ ਵੱਡੇ ਰੇਡਰਾਂ ਦੀ ਵੱਸ ਕਰਾਤੀ ਸੋ ਦੋਸਤੋ ਪਹਿਲਾਂ ਤਾਂ ਆਪਾਂ ਨਜ਼ਰ ਮਾਰਦੇ ਹਾਂ ਕਿ ਫਾਈਨਲ ਮੁਕਾਬਲਾ ਕਿਹੜੇ ਕਿਹੜੀਆਂ ਟੀਮਾਂ ਦੇ ਵਿਚਕਾਰ ਸੀ ਦੋਸਤੋ ਇੱਥੇ ਫਾਈਨਲ ਮੁਕਾਬਲਾ ਖੇਡਿਆ ਗਿਆ ਸਾਕਰਪੁਰਾ ਅਤੇ ਧਨੌਰੀ ਦੇ ਵਿਚਕਾਰ ਇੱਥੇ ਪਹਿਲਾ ਇਨਾਮ ਜਿੱਤਿਆ ਸਾਕਰਪੁਰ ਨੇ ਜਿਸ ਦੇ 16 ਪੁਆਇੰਟ ਸੀ ਪਹਿਲਾ ਇਨਾਮ ਇੱਥੇ 1 ਲੱਖ ਰੁਪਇਆ ਸੀ ਦੂਜਾ ਇਨਾਮ ਜਿੱਤਿਆ ਧਨੌਰੀ ਨੇ ਜਿਸ ਦੇ 10.5 ਪੁਆਇੰਟ ਸੀ ਤੀਜਾ ਇਨਾਮ ਦੋਸਤੋ ਇੱਥੇ 75,000 ਰੁਪਇਆ ਰੱਖਿਆ ਗਿਆ ਸੀ ਬਾਕੀ ਦੋਸਤੋ ਹੁਣ ਗੱਲ ਕਰਦੇ ਆਪਾਂ ਉਹਨਾਂ ਧਾਵੀਆਂ ਦੀ ਜਿਨ੍ਹਾਂ ਨੇ ਇੱਥੇ 4 ਟਰੈਕਟਰ ਜਿੱਤੇ ਦੋਸਤੋ ਇੱਥੇ ਬੈਸਟ ਰੇਡਰ ਰਹੇ ਸਾਜੀ ਸਾਕਰਪੁਰ ਅਤੇ ਜੋਤਾ ਮਹਿਮਦਵਾਲ ਜੋਤਾ ਮਹਿਮਦਵਾਲ ਨੇ 7 ਰੇਡ 'ਚੋਂ 6 ਨੰਬਰ ਹਾਸਲ ਕੀਤੇ ਜਦੋਂ ਕਿ ਸਾਜੀ ਸਾਕਰਪੁਰ ਨੇ 6 ਰੇਡਾਂ 'ਚੋਂ 5 ਨੰਬਰ ਹਾਸਲ ਕੀਤੇ ਦੋਸਤੋ ਇਹ ਦੋਨੇ ਇੱਥੇ ਬੈਸਟ ਰੇਡਰ ਰਹੇ ਜਦੋਂ ਕਿ ਦੋਸਤੋ 4 ਟਰੈਕਟਰ ਦੇ ਬੈਸਟ ਜਾਫੀ ਰਹੇ ਪਾਲਾ ਜਲਾਲਪੁਰ ਜਿਸਨੇ 6 ਟੱਚਾਂ ਦੇ ਵਿੱਚੋਂ 3 ਜੱਫੇ ਲਾ ਕੇ 4 ਟਰੈਕਟਰ ਆਪਣੇ ਨਾਮ ਕੀਤਾ ਦੋਸਤੋ ਇਹਨਾਂ ਬੈਸਟ ਧਾਵੀਆਂ ਦੇ ਲਈ ਬਹੁਤ ਬਹੁਤ ਮੁਬਾਰਕਾਂ ਬਾਕੀ ਦੋਸਤੋ ਤੁਹਾਨੂੰ ਇਹ ਕਬੱਡੀ ਕੱਪ ਕਿੱਦਾਂ ਦਾ ਲੱਗਿਆ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ ਸੋ ਦੋਸਤੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ।